पार्टी तो सारे देश च स्टैंड करेगी। साडा जिहड़ा मकसद है वह जुल्म दे विरुद्ध लड़न दा है। अज साडी राजनीति ने इहो जिहे कानून बनाए ने जिहदे नाल साडा देश भुखमरी दे विच 107 देशां दे विच 102वें स्थान ते पहुंच गया। सोने की चिड़ी जिहनूं कहिंदे सी आपां, उस देश दे विच 28 बेरोजगार रोज सुसाइड कर रहे ने। आखिर इहनूं बचाउण कौन आएगा? पानी दी मारी खेती पानी नाल ही हरी होएगी, राजनीति दा मारिया देश राजनीति नाल ही बचेगा। पढ़ाई फ्री, इलाज फ्री, विदेश जाने वास्ते सरकारी एजेंसियां भेजनगियां, ना के दलाल। जिहड़े NRI भरा ने वह आके इत्थे कारोबार करन, परेशान किया नहीं, वह कारोबार कर सकते ने इत्थे आके, नहीं करन दिता जांदा। भ्रष्टाचार ते आ जिहड़ा न्याय आ जिहड़ा भ्रष्टाचार ते लगाम लाणी है वह आ जिहड़ा नशे च मर रहे ने। खबर आई भी एक मुंडा नशे दा टिक्का ला के मर गया, कुछ देर पहले भरा मर गया सी, देखो उजड़ गया घर। अजीत वैब देख रहे सारे दर्शकों का मैं जसवीर सिंह जस्सी स्वागत करदा। अज असी पहुंचे मरेकोटला विखे, जिथे भारतीय किसान यूनियन चड़ूनी तो गुरनाम सिंह जी चड़ूनी मरेकोटला विखे पहुंचे ने गे, तो असी उन्हां नाल गलबात करांगे कि उन्हां दा मरेकोटला आउण ते की मंतव है, तो अगे जो चोणा आ रही नेगियाँ तो उन्होंने की रोल है जोड़ा वो अहम रोल आपका अदा करे। चड़ूनी साहब मरेकोट ले आए हो, थोड़ा स्वागत है, शहीदा की धरती है, तो इतने आने का की मंतव है थोड़ा जी? इतने नेड़े पिंड से सन्मानित करने वास्ते बुलाए सी, तो बाकी फरुखी जी ने भरा ने अपने बड़े इतने सेवा करते रहे ने अंदोलन के, तो लंगर भी इन्होंने ला के रखे बहुत चंगी, उत्थे सेवा अंदोलन दे विच कीती है, तो फिर इन्हें घर चाह पीण आ गए बेचारे। 2022 दीआं चोणां चल रही ने जी, तुहाडे वल्लों भी पार्टी का ऐलान किया गया, लगता गा भी मरेकोटले दे विच जिहड़ी हैगी पार्टी स्टैंड करेगी जी? पार्टी तो सारे देश च स्टैंड करेगी। साडा जिहड़ा मकसद है वह जुल्म दे विरुद्ध लड़न दा है। अज साडी राजनीति ने इहो जिहे कानून बनाए ने जिहदे नाल साडा देश भुखमरी दे विच 107 देशां दे विच 102वें स्थान ते पहुँच गया। हर 32 मिनट दे विच एक किसान करजे च दब के मर जांदा है। उत्तम खेती जिहनूं कहिंदे सी आपां, सोने की चिड़ी जिहनूं कहिंदे सी आपां, उस देश दे विच 28 बेरोजगार रोज सुसाइड कर रहे ने। आखिर इहनूं बचाउण कौन आएगा? पानी दी मारी खेती पानी नाल ही हरी होएगी, राजनीति दा मारिया देश राजनीति नाल ही बचेगा। बस उस मकसद नाल असी ये बेनती करन वाले आए हैं पंजाब वालों नूं कि अपने विच्चों उम्मीदवार दे के, ते असी पार्टी बना ली है संयुक्त संघर्ष पार्टी, साडा सहयोग करो ते आपां इस राजनीति नूं बदलीए। 5 जनवरी नूं नरेंद्र मोदी पंजाब आ रहे ने जी, कि आपां वल्लों जो पहला उन्होंने विरोध हो रहा है कि इस रैली का भी उन्होंने वल्लों विरोध कराया जाएगा तुहाडे वल्लों? SKM वल्लों विरोध नहीं है, पंजाब की जथेबंदी वल्लों जिहड़ा है वह विरोध है, वह क्योंकि जिवें लखीमपुर वाली घटना सी, SIT बिठाई सी, SIT की रिपोर्ट भी आ गई भी जिहड़ा मंत्री वह दोषी है, पर अजे तक कोई कार्रवाई नहीं, गिरफ्तार कर, मतलब कानून सारे वास्ते बराबर कहते हैं पर है तो नहीं ना, तो या होर भी जड़ा मतलब सरकार थोड़ा जिमें MSP की गरंटी वाली वो डिले कर रही है, वो बारे पंजाब की जथेबंदियां विरोध कर रही हैं, SKM वालों विरोध मतलब पूरे देश का नहीं है। की मंतव होगा जोड़ा कि चोणों के थोड़े उम्मीदवार खड़े हो लैके लोगों तुम आओगे नव? पढ़ाई फ्री, इलाज फ्री, विदेश जाने वास्ते सरकारी एजेंसियां भेजनगियां, ना के दलाल। जिहड़े NRI भरा ने वह आके इत्थे कारोबार करन, परेशान किया नहीं, वह कारोबार कर सकते ने इत्थे आके, नहीं करन दिता जांदा। भ्रष्टाचार ते आ जिहड़ा न्याय आ जिहड़ा भ्रष्टाचार ते लगाम लाणी है वह आ जिहड़ा नशे च मर रहे ने। खबर आई भी एक मुंडा नशे दा टिक्का ला के मर गया, कुछ देर पहले उसका भरा मर गया सी, देखो उजड़ गया घर। तो इत्थे जिहड़ा है इन्ने गिर गए ने, इन्ने नीचता ते उतर आए ने, इत्थे नशा
ਪੈਸਿਆਂ ਵਾਸਤੇ ਆਮਦਨ ਅਮੀਰ ਬਣਨ ਵਾਸਤੇ ਲੋਕਾਂ ਦੇ ਬੱਚੇ ਮਾਰ ਰਹੇ ਨੇ। ਸਰਕਾਰ ਦੇਖ ਰਹੀ ਹੈ, ਸਰਕਾਰ ਮਤਲਬ ਕ੍ਰਾਈਮ ਰੋਕਣਾ ਨਹੀਂ, ਕ੍ਰਾਈਮ ਕਰਾ ਰਹੇ ਨੇ ਥਾਣੇ ਠੇਕੇ 'ਤੇ, ਤਹਿਸੀਲਾਂ ਠੇਕੇ 'ਤੇ, ਐਸ ਪੀ ਠੇਕੇ 'ਤੇ, ਹੋਰ ਪਤਾ ਨਹੀਂ ਕੀ ਕੀ ਠੇਕੇ 'ਤੇ। ਇਹ ਪੰਜਾਬ ਥੋੜ੍ਹਾ ਹੀ ਬਚਿਆ ਅਤੇ ਇਹ ਸਾਰਿਆਂ ਨੂੰ ਸੁਧਾਰਨ ਦੀ ਲੋੜ ਹੈ। ਮਰੇਕੋਲਿਆਂ ਦੇ ਵਿੱਚੋਂ ਤੁਸੀਂ ਕਿਸ ਉਮੀਦਵਾਰ ਨੂੰ ਚੋਣ ਮੈਦਾਨ ਵਿੱਚੋਂ ਉਤਾਰਨ ਦੀ ਗੱਲ? ਅਜੇ ਤੈਅ ਨਹੀਂ ਕੀਤਾ, ਇਹ ਲੋਕਾਂ ਨੇ ਦੱਸਣਾ ਹੈ। ਜਿਹਦਾ ਜਿਹੜਾ ਸਭ ਤੋਂ ਚੰਗਾ ਉਮੀਦਵਾਰ ਹੋਏਗਾ ਸਰਵੇ ਕਰਵਾਵਾਂਗੇ, ਇੰਨੀਆਂ ਵੀ ਐਪਲੀਕੇਸ਼ਨ ਆਉਣਗੀਆਂ, ਜਿਹੜਾ ਸਭ ਤੋਂ ਚੰਗਾ ਉਮੀਦਵਾਰ ਹੋਏਗਾ ਉਹਨੂੰ ਦਿਆਂਗੇ। ਸਾਡੇ ਨਾਲ ਇਸ ਟਾਈਮ ਮੁਸਲਿਮ ਫੈਡਰੇਸ਼ਨ ਤੋਂ ਮੁਬੀਨ ਫਰੂਕੀ ਜੁੜੇ ਨੇ, ਜਿਨ੍ਹਾਂ ਨੇ ਲਗਾਤਾਰ ਕਿਸਾਨ ਮੋਰਚੇ 'ਤੇ ਮਰੇਕੋਟਲਾ ਤੋਂ ਚੌਲਾਂ ਦਾ ਲੰਗਰ ਹੈ ਜਿਹੜਾ ਉਹ ਲਗਾਉਂਦੇ ਰਹੇ ਨੇ, ਅਤੇ ਆਪਸੀ ਭਾਈਚਾਰਕ ਸਾਂਝ ਦਾ ਪ੍ਰਤੀਕ ਮਰੇਕੋਟਲੇ ਦਾ ਸੁਨੇਹਾ ਦਿੰਦੇ ਰਹੇ ਨੇਗੇ। ਅਸੀਂ ਗੱਲਬਾਤ ਕਰਦੇ ਹਾਂਗੇ ਕਿ ਗੁਰਨਾਮ ਸਿੰਘ ਚੜੂਨੀ ਜੀ ਅੱਜ ਇਹਨਾਂ ਦੇ ਘਰ ਪਹੁੰਚੇ ਨੇਗੇ, ਕੀ ਮੰਤਵ ਸੀਗਾ ਅਤੇ ਜੋ ਕਿਸਾਨ ਮੋਰਚਾ ਜਿੱਤ ਹੋਈ ਹੈ ਅਤੇ ਉਸ ਦੇ ਵਿੱਚ ਇਹਨਾਂ ਦਾ ਕੀ ਅਹਿਮ ਰੋਲ ਰਿਹਾ ਅਤੇ ਹੁਣ ਇਹਨਾਂ ਦੇ ਦਿਲ ਦੇ ਵਿੱਚ ਕੀ ਇਸ ਦੀਆਂ ਉਮੀਦਾਂ ਨੇ? ਕੀ ਸਵਾਗਤ ਹੈ ਜੀ ਤੁਹਾਡਾ। ਹਾਂਜੀ, ਬਿਸਮਿਲ੍ਲਾਹਿਰ ਰਹਿਮਾਨਿਰ ਰਹੀਮ। ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹੁੰਦਾ ਕਿ ਇਹ ਇੱਕ ਪਵਿੱਤਰ ਧਰਤੀ ਹੈ ਹਾਦੇ ਨਾਰੇ ਦੀ, ਮਲੇਰਕੋਟਲਾ, ਔਰ ਇੱਥੋਂ ਜਦੋਂ ਵੀ ਜ਼ੁਲਮ ਹੋਇਆ ਕਿਤੇ ਵੀ ਤਾਂ ਇੱਥੋਂ ਹਮੇਸ਼ਾ ਹਾਦਾ ਨਾਰਾ ਵੱਜਦਾ ਰਿਹਾ। ਤਾਂ ਅੱਜ ਜਦੋਂ ਲੋੜ ਪਈ ਸੀਗੀ ਸਾਡੇ ਕਿਸਾਨ ਵੀਰਾਂ ਨੂੰ, ਤਾਂ ਇੱਥੋਂ ਅਸੀਂ ਜਿੰਨਾ ਵੀ ਸਾਨੂੰ ਯਾਨੀ ਕਿ ਰੱਬ ਨੇ ਹਿੰਮਤ ਦਿੱਤੀ, ਅਸੀਂ ਉਸ ਮੁਤਾਬਕ ਆਪਣਾ ਉਹਦੇ 'ਚ ਛੋਟਾ ਇੱਕ ਯੋਗਦਾਨ ਪਾਇਆ। ਸਭ ਤੋਂ ਵੱਡਾ ਯੋਗਦਾਨ ਜਿਹੜਾ ਮੈਂ ਕਹੂੰਗਾ ਉਹ ਸਾਡੇ ਜਿਹੜੇ ਜਰਨੈਲ ਨੇ, ਸਾਡੇ ਯੋਧੇ ਨੇ, ਸਰਦਾਰ ਗੁਰਨਾਮ ਸਿੰਘ ਚੜੂਨੀ ਜੀ, ਜਿਨ੍ਹਾਂ ਨੇ ਇਹਨਾਂ ਨੂੰ ਕੋਈ ਆਪਾਂ ਕਹਿੰਦੇ ਨੇ ਕਿ ਇਹਨਾਂ ਦੀ ਅਗਰ ਆਪਾਂ ਤਾਰੀਫ ਕਰਨ ਲੱਗੀਏ ਤਾਂ ਸੂਰਜ ਨੂੰ ਕਹਿੰਦੇ ਦੀਵਾ ਦਿਖਾਉਣ ਵਾਲੀ ਗੱਲ ਹੈ ਕਿ ਜਿੰਨੇ ਇਹਨਾਂ ਨੇ ਕੰਮ ਕੀਤੇ ਨੇ। ਇਹ ਜਿਸ ਟਾਈਮ ਇੱਥੇ ਮੇਰੇ ਖਿਆਲ ਨਾਲ 1500-1500 ਬੰਦਾ ਲਾ ਕੇ ਇੱਥੇ ਰੈਲੀਆਂ ਕਰਾਈਆਂ ਜਾ ਰਹੀਆਂ ਸੀਗੀਆਂ ਪੋਲੀਟੀਕਲ, ਉਸ ਟਾਈਮ ਹਰਿਆਣੇ ਦੇ ਵਿੱਚ ਉੱਥੇ ਦਾ CM ਜਿਨ੍ਹਾਂ ਦੀ ਸੈਂਟਰ ਦੇ ਵਿੱਚ ਵੀ ਸਰਕਾਰ ਹੈ, ਉਹਨਾਂ ਦੇ ਹੈਲੀਕਾਪਟਰ ਨੇ ਇਹਨਾਂ ਨੇ ਉਤਰਨ ਦਿੱਤੇ। ਕਿੱਡੀ ਬੜੀ ਗੱਲ ਹੈ ਅਗਰ ਸੋਚੀਏ ਆਪਾਂ। ਇੱਥੋਂ ਅਸੀਂ ਸ਼ੰਭੂ ਬੈਰੀਅਰ ਦੇ ਉੱਪਰ ਜਾ ਕੇ ਅਸੀਂ ਜਦੋਂ ਬੈਠੇ ਸੀਗੇ ਤਾਂ ਉਹੀ ਦਲੇਰ ਯੋਧੇ ਗੁਰਨਾਮ ਸਿੰਘ ਚੜੂਨੀ ਸਾਹਿਬ ਸੀਗੇ ਜਿਹੜੇ ਸਾਨੂੰ ਉੱਥੋਂ ਅੱਗੇ ਬੈਰੀਕੇਡ ਪੱਟ ਕੇ ਧੂ ਕੇ ਉੱਥੇ ਟਰੈਕਟਰਾਂ ਦੇ ਨਾਲ ਪਾ ਕੇ ਵੀ ਆਓ ਤੁਸੀਂ ਇੱਥੇ ਨਹੀਂ ਬੈਠਣਾ, ਦਿੱਲੀ ਦੀਆਂ ਬਰੂਹਾਂ 'ਤੇ ਤੁਸੀਂ ਵਾਅਦਾ ਕਰਕੇ ਆਏ ਹੋ ਪੰਜਾਬ ਦੇ ਨਾਲ ਦਿੱਲੀ ਜਾਵਾਂਗੇ ਤਾਂ ਤੁਹਾਨੂੰ ਦਿੱਲੀ ਮੈਂ ਲੈ ਕੇ ਜਾਊਂਗਾ। ਉੱਥੇ ਗੁਰਨਾਮ ਸਿੰਘ ਚੜੂਨੀ ਜੀ ਨੇ ਦਲੇਰੀ ਦਿਖਾਈ ਤਾਂ ਅਸੀਂ ਦਿੱਲੀ ਦੀਆਂ ਬਰੂਹਾਂ 'ਤੇ ਪਹੁੰਚੇ ਔਰ ਅੱਜ ਇਹ ਅੰਦੋਲਨ ਜਿੱਤਿਆ ਵੀ ਗਿਆ। ਅਫਸੋਸ ਕਿ 750 ਕੁਰਬਾਨੀਆਂ ਸਾਨੂੰ ਦੇਣੀਆਂ ਪਈਆਂ ਉਹਦੇ ਬਾਅਦ ਇਹ ਅੰਦੋਲਨ ਜਿੱਤਿਆ ਗਿਆ, ਮਗਰ ਫਿਰ ਵੀ ਜਦੋਂ ਹਿੰਮਤ ਮਰਦਾ ਮਦਦ ਖੁਦਾ, ਜਦੋਂ ਲੋਕ ਹਿੰਮਤ ਕਰਦੇ ਨੇ, ਪੰਜਾਬ ਉੱਠਿਆ, ਜਦੋਂ ਇੱਕ ਲਲਕਾਰਾ ਮਾਰਿਆ ਤਾਂ ਸੈਂਟਰ ਸਰਕਾਰ ਨੂੰ ਝੁਕਣਾ ਵੀ ਪਿਆ। ਉਹਦੇ ਵਿੱਚ ਸਭ ਤੋਂ ਵੱਡਾ ਮੈਂ ਕਹੂੰਗਾ ਅਗਰ 50% ਅਗਰ ਯੋਗਦਾਨ ਬਾਕੀ ਸਾਰੇ ਜਥੇਬੰਦੀਆਂ ਦਾ ਮੈਂ ਮੰਨਦਾ ਤਾਂ 50% ਮੈਂ ਇਕੱਲੇ ਗੁਰਨਾਮ ਸਿੰਘ ਚੜੂਨੀ ਜੀ ਦਾ ਮੰਨਦਾ। ਔਰ ਹੁਣ ਇਹਨਾਂ ਵੱਲੋਂ ਇੱਕ ਨਵਾਂ ਆਗਾਜ਼ ਕੀਤਾ ਗਿਆ Mission 2022, ਉਹਦੇ ਮੁਤਾਬਕ ਇਹ ਪੂਰੇ ਪੰਜਾਬ ਦੇ ਵਿੱਚ, ਜਦਕਿ ਇਹਨਾਂ ਵੱਲੋਂ ਕਿਹਾ ਗਿਆ ਕਿ ਮੈਂ ਖੁਦ ਨਹੀਂ ਇਲੈਕਸ਼ਨ ਲੜੂੰਗਾ, ਇਹਨਾਂ ਵੱਲੋਂ ਚੰਗੇ ਉਮੀਦਵਾਰ ਅਲੱਗ ਅਲੱਗ ਏਰੀਆ ਦੇ ਵਿੱਚ ਦਿੱਤੇ ਜਾ ਰਹੇ ਨੇ। ਅਸੀਂ ਤਾਂ ਫਿਲਹਾਲ ਸਾਡੀ ਜਿੱਦਾਂ ਹੈ ਤੁਹਾਨੂੰ ਪਤਾ ਕਿ ਮੁਸਲਿਮ ਫੈਡਰੇਸ਼ਨ ਪੰਜਾਬ ਸਾਡੀ ਗੈਰ ਸਿਆਸੀ ਸੰਸਥਾ, ਮਗਰ ਪ੍ਰਧਾਨ ਜੀ ਸਾਡੇ ਨਿੱਜੀ ਸਾਡੇ ਤਾਲੁਕਾਤ ਨੇ ਪ੍ਰਧਾਨ ਜੀ ਦੇ ਨਾਲ, ਉਸੇ ਉਹਦੇ ਕਰਕੇ ਅਸੀਂ ਰਿਕੁਐਸਟ ਕੀਤੀ ਸੀਗੀ, ਪ੍ਰਧਾਨ ਜੀ ਨੂੰ ਬੇਨਤੀ ਕੀਤੀ ਸੀ ਅੱਜ ਕੰਗਣ ਨਾਲ ਇੱਕ ਪ੍ਰੋਗਰਾਮ ਸੀਗਾ ਕਿ 5 ਮਿੰਟ ਰੁਕ ਕੇ ਜਿਹੜਾ ਘਰ ਆਪਾਂ ਚਾਹ ਪਾਣੀ ਛਕਣਾ, ਲੰਗਰ ਛਕਣਾ, ਅਤੇ ਉਹ ਇਹਨਾਂ ਨੇ ਬੇਨਤੀ ਸਵੀਕਾਰ ਕਰਦੇ ਹੋਏ ਆਪਣੇ ਘਰ ਅੱਜ ਪਹੁੰਚੇ ਨੇ। ਅਤੇ ਮੈਂ ਧੰਨਵਾਦ ਕਰਦਾ ਪ੍ਰਧਾਨ ਜੀ ਦਾ ਕਿ ਇਹਨਾਂ ਨੇ ਇੱਥੇ ਮਲੇਰਕੋਟਲੇ ਦੀ ਹਾਦੇ ਨਾਰੇ ਦੀ ਧਰਤੀ 'ਤੇ ਇੱਥੇ ਚਰਨ ਪਾਏ ਨੇ, ਔਰ ਅੱਗੇ ਨੂੰ ਇਨਸ਼ਾ ਅੱਲਾਹ ਤਾਲਾ ਇਹ ਵੀ ਜਦੋਂ ਵੀ ਮਲੇਰਕੋਟਲੇ ਦੇ ਵਿੱਚ ਆਉਣਗੇ ਤਾਂ ਇੱਕ ਬਹੁਤ ਬੜਾ ਇਕੱਠ, ਬਹੁਤ ਬੜਾ ਹਜੂਮ ਇਹਨਾਂ ਨੂੰ, ਕਿਉਂਕਿ ਅੱਜ ਇੱਕ ਨਿੱਜੀ ਦੌਰਾ ਸੀਗਾ ਇਸ ਕਰਕੇ ਕਿਸੇ ਨੂੰ ਅਸੀਂ ਨਹੀਂ ਦੱਸਿਆ ਸੀਗਾ, ਅਤੇ ਅੱਗੇ ਨੂੰ ਜਦੋਂ ਵੀ ਆਉਣਗੇ ਮਲੇਰਕੋਟਲੇ ਦੇ ਉੱਤੇ ਇੱਕ ਬਹੁਤ ਭਾਰੀ ਜਲਸਾ ਕਰਕੇ ਵੀ ਇਹਨਾਂ ਸਨਮਾਨ ਕੀਤਾ ਜਾਏਗਾ ਇਨਸ਼ਾ ਅੱਲਾਹ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ TV। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ, ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ।
ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇਹਨਾਂ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ ਟੀਵੀ ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼, ਅਜੀਤ।